ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਵੈਲਕਮ ਕਰਦੀ ਹਾਂ ਜੀ। ਮੈਂ ਸੰਦੀਪ ਕੌਰ ਆਪਣੇ YouTube ਚੈਨਲ ਗਿੱਲ ਪੰਜਾਬੀ ਫੂਡ ਫੈਕਟਰੀ 'ਤੇ। ਜਿਵੇਂ ਕਿ ਤੁਹਾਨੂੰ ਦਿਖ ਰਿਹਾ ਜੀ, ਬਹੁਤ ਵਧੀਆ ਮੌਸਮ ਹੋਇਆ ਪਿਆ। ਵੈਸੇ ਮੀਂਹ ਆਉਣ ਦੀ ਪੂਰੀ ਸੰਭਾਵਨਾ ਵੀ ਮੀਂਹ ਆਊਗਾ। ਬੱਦਲ ਬਹੁਤ ਸੋਹਣੇ ਲੱਗੇ ਮੈਨੂੰ, ਇਸ ਕਰਕੇ ਜਿਹੜੀ ਮੈਂ ਇਹ ਕਲਿੱਪ ਬਣਾ ਲਈ ਸੀ। ਕਿੰਨਾ ਸੋਹਣਾ ਮੌਸਮ ਹੋਇਆ ਪਿਆ। ਬਹੁਤ ਦਿਨਾਂ ਬਾਅਦ ਜਿਹੜੀ ਰਾਹਤ ਮਿਲੂਗੀ ਗਰਮੀ ਤੋਂ ਜਦੋਂ ਮੀਂਹ ਆਊਗਾ। ਵੈਸੇ ਮੀਂਹ ਆ ਚੁੱਕਿਆ, ਮੈਂ ਵੀਡੀਓ 'ਚ ਬਾਅਦ ਵਿੱਚ ਜਿਹੜੀ ਆਵਾਜ਼ ਲਗਾ ਰਹੀ ਹਾਂ। ਵੀਡੀਓ ਜਦੋਂ ਮੈਂ ਸ਼ੂਟ ਕੀਤੀ ਮੀਂਹ ਆ ਚੁੱਕਿਆ ਸੀ। 1-2 ਦਿਨ ਪਹਿਲਾਂ ਹਲਕਾ ਮੀਂਹ ਪਿਆ ਸੀ, ਉਸ ਤੋਂ ਬਾਅਦ ਹਲਕੀਆਂ ਕਣੀਆਂ ਆਈਆਂ। ਫਿਰ ਜਿਵੇਂ ਆਪਾਂ ਕਹਿੰਦੇ ਨਹੀਂ ਹੁੰਦੇ ਵੀ ਝੜੀ ਲੱਗ ਜਾਂਦੀ ਹੈ, ਵੀ ਮਤਲਬ ਮੀਂਹ ਲਗਾਤਾਰ 2-3 ਘੰਟੇ ਪਈ ਜਾਂਦਾ ਹਲਕੀਆਂ ਕਣੀਆਂ ਦਾ, ਉਵੇਂ ਮੀਂਹ ਪਈ ਗਿਆ। ਸੋ ਦੇਖੋ, ਮੀਂਹ ਆਉਣ ਦੀ ਬਿਲਕੁਲ ਤਿਆਰੀ ਸੀਗੀ ਜਦੋਂ ਮੈਂ ਇਹ ਵੀਡੀਓ ਬਣਾਈ ਜਾਂਦੀ ਸੀ। ਅਤੇ ਇੱਧਰ ਮੈਨੂੰ ਇਸ ਤਰ੍ਹਾਂ ਮੈਂ ਵੀਡੀਓ ਬਣਾਉਣੀ ਸੀ, ਮੈਨੂੰ ਸੋਹਣਾ ਲੱਗਿਆ। ਮੈਂ ਇਸ ਤਰ੍ਹਾਂ ਮੈਂ ਵੀਡੀਓ ਬਣਾ ਲਾਂ ਅਸਮਾਨ ਦੀ। ਅਤੇ ਵੈਸੇ ਮੈਨੂੰ ਵੀਡੀਓ ਬਣਾਉਣੀਆਂ ਬਹੁਤ ਵਧੀਆ ਲੱਗਦੀਆਂ ਇਸ ਤਰ੍ਹਾਂ। ਅਤੇ ਫਿਰ ਮੈਂ ਕੋਸ਼ਿਸ਼ ਕਰਦੀ ਹੁੰਦੀ ਤੁਹਾਡੇ ਨਾਲ ਕਲਿੱਪ ਸ਼ੇਅਰ ਕਰ ਲਾਂ। ਅਤੇ ਇੱਧਰ ਹਰਫ ਕਰੀ ਜਾਂਦਾ ਸੀ ਮਸਤੀ ਮੀਂਹ ਦੇ ਵਿੱਚ। ਮੈਂ ਇਹਨੂੰ ਕਿਹਾ, ਹਰਫ ਤੇਰੀ ਵੀਡੀਓ ਬਣਾਉਣੀ ਹੈ। ਮੈਨੂੰ ਕਹਿੰਦਾ ਮੰਮਾ ਕਿਉਂ ਬਣਾਉਣੀ ਮੇਰੀ ਵੀਡੀਓ। ਸੋ ਕਈ ਵਾਰ ਐਂ ਕਰਨ ਲੱਗ ਜਾਂਦਾ ਜਾਣ ਕੇ। ਅਤੇ ਅੱਜ ਅਸੀਂ ਹੋਸਪੀਟਲ ਜਾਣਾ ਸੀਗਾ ਜੀ, ਇਸ ਕਰਕੇ ਮੈਂ ਥੋੜ੍ਹਾ ਬਹੁਤਾ ਕੰਮ ਹੈ ਜਿਹੜਾ ਪਹਿਲਾਂ ਨਿਬੇੜ ਲਿਆ ਸੀ ਘਰ ਦਾ। ਅਤੇ ਬਾਕੀ ਘਰ ਖਲਿਆਰਾ ਤਾਂ ਮੀਂਹ ਦੇ ਮੌਸਮ 'ਚ ਇਸ ਤਰ੍ਹਾਂ ਖਿਲਰਿਆ ਹੀ ਰਹਿੰਦਾ ਜੀ। ਬਾਕੀ ਪਿੰਡਾਂ ਦੇ ਵਿੱਚ ਤਾਂ ਤੁਹਾਨੂੰ ਪਤਾ ਹੀ ਹੈ, ਕਿੰਨਾ ਮਰਜ਼ੀ ਜਾਂ ਬੱਚੇ ਹੋਣ ਘਰ, ਕਿੰਨਾ ਮਰਜ਼ੀ ਸਮਾਨ ਆਪਾਂ ਇੱਧਰ ਉੱਧਰ ਸਾਰਾ ਸੈੱਟ ਕਰਕੇ ਰੱਖ ਦਈਏ, ਪਰ ਬੱਚਿਆਂ ਨੇ ਖਿਲਾਰ ਹੀ ਦੇਣਾ ਹੁੰਦਾ। ਅਤੇ ਜਾਂ ਪਸ਼ੂਆਂ ਵਾਲੇ ਘਰ ਤੁਹਾਨੂੰ ਪਤਾ ਹੀ ਹੈ ਜੀ, ਆਪਣੇ ਖਲਿਆਰਾ ਖਿਲਰਿਆ ਹੀ ਰਹਿੰਦਾ ਗਾ। ਅਤੇ ਬਾਕੀ ਮੀਂਹ ਦੇ ਵਿੱਚ ਤਾਂ ਪਤਾ ਹੀ ਨਹੀਂ, ਲਿਫਾਫੇ ਲਫੂਫੇ ਇੱਧਰੋਂ ਕਿੱਧਰੋਂ ਉੱਡ ਕੇ ਆ ਜਾਂਦੇ ਆ। ਸਾਡੇ ਤਾਂ ਦਰਵਾਜ਼ੇ 'ਚੋਂ ਗੱਟਾ ਲਾਇਆ ਹੋਇਆ ਸੀਗਾ ਵਿੰਡੋ ਦੇ ਵਿੱਚ, ਉਹ ਵੀ ਪਤਾ ਨਹੀਂ ਸੁਬਾਹ ਉੱਠ ਕੇ ਦੇਖਿਆ ਕਿੱਧਰ ਆ ਜਿਹੜਾ ਫਟ ਗਿਆ, ਅੱਧਾ ਗੱਟਾ ਕਿੱਧਰ ਭੱਜ ਗਿਆ ਹਨੇਰੀ ਨਾਲ। ਅਤੇ ਇੱਧਰ ਦੇਖੋ ਛੋਟੀਆਂ ਕਣੀਆਂ ਪਈਆਂ ਨੇ, ਵੀ ਮੀਂਹ ਥੋੜ੍ਹਾ ਪਿਆ ਗਾ। ਰਾਤ ਬਹੁਤ ਜ਼ਿਆਦਾ ਮੀਂਹ ਆਇਆ ਸੀ, ਪਰ ਹੁਣ ਹਲਕੀਆਂ ਕਣੀਆਂ ਸੀਗੀਆਂ। ਅਤੇ ਇੱਧਰ ਹਰਫ ਖੇਡੀ ਜਾਂਦਾ ਸੀ। ਉਸ ਤੋਂ ਬਾਅਦ ਥੋੜ੍ਹਾ ਜਿਹਾ ਮੀਂਹ ਤੇਜ਼ ਹੋ ਗਿਆ ਸੀਗਾ, ਕਣੀਆਂ ਮੋਟੀਆਂ ਹੋ ਗਈਆਂ ਸੀ, ਪਰ ਐਂ ਨਹੀਂ ਸੀਗਾ ਵੀ ਜ਼ਿਆਦਾ ਮੀਂਹ ਆਇਆ ਸੀ। ਜਿਵੇਂ ਆਪਾਂ ਕਹਿੰਦੇ ਕਿ ਪਾਣੀ ਖੜ੍ਹ ਗਿਆ ਬਾਰਾਂ ਦੇ ਵਿੱਚ ਜਾਂ ਪਰਨਾਲੇ ਚੱਲਣ ਲੱਗ ਗਏ। ਅਤੇ ਇੱਧਰ ਮੀਂਹ ਪਈ ਜਾਂਦਾ ਸੀ। ਮੈਂ ਇਸ ਤਰ੍ਹਾਂ ਕਲਿੱਪ ਬਣਾਈ ਹਰਫ ਦੀ। ਅਤੇ ਦੇਖੋ ਪੱਤਿਆਂ ਦੇ ਉੱਤੇ ਕਿੰਨਾ ਸੋਹਣਾ ਸੁਬਾਹ ਦਾ ਮੌਸਮ ਹੈ ਇਹ, ਅਤੇ ਕਣੀਆਂ ਕਿੰਨੀਆਂ ਸੋਹਣੀਆਂ। ਅਤੇ ਚਲੋ ਜੀ, ਫਿਰ ਕੰਮ ਧੰਦਾ ਕਰ ਲਿਆ ਆਪਾਂ, ਅਤੇ ਗੱਲਾਂ ਬਾਤਾਂ ਰਾਹ 'ਚ ਕਰਾਂਗੇ। ਅਤੇ ਚੱਲਦੇ ਹਾਂ ਜੀ, ਗੱਡੀ ਸਟਾਰਟ ਕਰ ਲਈ ਆ ਹਰਫ ਦੇ ਪਾਪਾ ਨੇ, ਅਤੇ ਇਹਨਾਂ ਨੂੰ ਲੈ ਕੇ ਜਾਂਦੇ ਹਾਂ ਹੋਸਪੀਟਲ। ਵੈਸੇ ਜਾਣਗੇ ਤਾਂ ਇਹੀ ਗੱਡੀ ਚਲਾ ਕੇ, ਹੋਰ ਤਾਂ ਕੌਣ ਹੈ ਗੱਡੀ ਚਲਾਉਣ ਵਾਲਾ ਘਰੇ। ਸੁਬਾਹ ਦਾ ਜਿਹੜਾ ਕੰਮ ਧੰਦਾ ਜਿਵੇਂ ਤੁਸੀਂ ਦੇਖ ਲਿਆ, ਮੈਂ ਸੁਬਾਹ ਦਾ ਸਾਰਾ ਕਰ ਲਿਆ। ਅਤੇ ਕਾਹਲੀ 'ਚ ਜਾ ਰਹੇ ਸੀਗੇ, ਮਤਲਬ ਕਾਹਲੀ ਕਰ ਗਏ ਇੰਨੇ ਦਿਨ। ਚਲੋ ਰਸਤੇ 'ਚ ਜਾਂਦੇ ਤੁਹਾਨੂੰ ਸਾਰਾ ਕੁਝ ਦੱਸਦੇ ਹਾਂ, ਅਤੇ ਬਾਕੀ ਗੱਲਾਂ ਕਰਾਂਗੇ ਰਸਤੇ 'ਚ ਜਾਂਦੇ ਆਪਾਂ ਕਰਦੇ ਹਾਂ ਗੱਲ। ਕਿਉਂਕਿ ਜਦੋਂ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦੀ ਗੱਲ ਬਲੌਗ ਸ਼ੇਅਰ ਕਰਦੀ ਹਾਂ ਤਾਂ ਫਿਰ ਤੁਹਾਨੂੰ ਵੀ ਐਂ ਹੁੰਦਾ ਵੀ ਹਾਂ ਸਾਰਾ ਕੁਝ ਦੀਦੀ ਸਾਨੂੰ ਦੱਸਦੀ ਨਹੀਂ। ਸੋ ਜ਼ਰੂਰ ਤੁਹਾਡੇ ਨਾਲ ਰਾਹ 'ਚ ਜਾਂਦੀ ਮੈਂ ਗੱਲਾਂ ਕਰਦੀ ਹਾਂ। ਕਾਹਲੀ ਹੈ ਜੀ, ਡਾਕਟਰ ਦੇ ਪਰਚੀ ਕਟਾਉਣੀ ਹੋ ਜਾ ਕੇ, ਅਤੇ ਫਿਰ ਆਏ ਆ ਗਾਂ ਦੀ ਗਾਂ ਟਲੀ ਜਾਂਦਾ। ਇੰਨੇ ਦਿਨ ਹੋ ਗਏ ਦਵਾਈ ਲੈਤੀ ਨਹੀਂ, ਘੋਲ ਕਰ ਗਏ। ਉਹ ਪਿੱਛੇ ਹੁਣ ਤੁਸੀਂ ਪੁੱਛੋਗੇ ਜੀ ਕਮੈਂਟ ਕਰਕੇ ਵੀ ਦੀ ਉਹ ਚੌਕ ਨਾਲ ਲਾਈਨ ਲਗਾਈ ਆ, ਉਹ ਪੂਰੀਆਂ ਕੀੜੀਆਂ ਆ ਗਈਆਂ ਸੀ ਜੀ ਅੰਦਰ। ਇੱਧਰੋਂ ਬਾਹਰ 'ਚੋਂ ਸਾਰੇ ਕੱਪੜੇ ਜਿਹੜੇ ਟੰਗੇ ਸੀ ਉਹਨਾਂ 'ਤੇ ਚੜ੍ਹ ਗਈਆਂ ਸੀ, ਅਤੇ ਬਹੁਤ ਜ਼ਿਆਦਾ ਆ ਗਈਆਂ ਸੀ। ਤਾਂ ਕਰਕੇ ਜਿਹੜੀ ਚੌਕ ਦੀ ਲਾਈਨ ਮੈਂ ਲਗਾਤੀ ਸੀਗੀ ਵੀ ਪੂਰੀਆਂ ਕੀੜੀਆਂ ਨੇ ਭੱਜ ਜਾਣ। ਚਲੋ ਚੱਲਦੇ ਹਾਂ ਜੀ। ਅਤੇ ਇੱਧਰ ਹਰਫ ਦੇ ਪਾਪਾ ਗੱਡੀ ਸਟਾਰਟ ਕਰ ਲਈ ਸੀਗੀ, ਅਤੇ ਮੈਂ ਦਰਵਾਜ਼ੇ ਦਾ ਬਾਹਰ ਖੋਲ੍ਹਦੀ ਸੀਗੀ। ਡਰ ਤਾਂ ਇਹ ਵੀ ਰਹੇ ਆ ਵੀ ਕੀ ਟੈਸਟ ਕਰਨਗੇ ਹੁਣ ਡਾਕਟਰ ਸਾਹਿਬ, ਵੀ ਕੀ ਰਿਪੋਰਟ ਆਊਗੀ। ਕਿਉਂਕਿ ਇੱਕ ਤਾਂ ਕਹਿੰਦੇ ਵੀ ਸਕੈਨ ਕਰਾਉਣੀ ਪਊ, ਇੱਕ ਐਂਡੋਸਕੋਪੀ ਹੁੰਦੀ ਆ ਉਹ ਕਰਾਉਣੀ ਪਊ। ਐਂਡੋਸਕੋਪੀ ਤੋਂ ਕਹਿੰਦੇ ਸਾਨੂੰ ਡਰ ਲੱਗਦਾ। ਚਲੋ ਦੇਖਦੇ ਹਾਂ ਜਾ ਕੇ ਵੀ ਡਾਕਟਰ ਕੀ ਟੈਸਟ ਕਰਨਗੇ, ਕੀ ਰਿਪੋਰਟ ਆਊ। ਡਰ ਤਾਂ ਲੱਗ ਰਿਹਾ ਵੀ ਕੋਈ ਟੈਸਟ ਸਹੀ ਆ ਜਾਏ, ਬਸ ਬਾਹਲੀ ਕੋਈ ਵੱਡੀ ਪ੍ਰੋਬਲਮ ਨਾ ਆਵੇ, ਅਤੇ ਦਵਾਈ ਨਾਲ ਹੀ ਹੈ ਜਿਹੜੀ ਪ੍ਰੋਬਲਮ ਇਹਨਾਂ ਦੀ ਹੱਲ ਹੋ ਜੇ। ਥੋੜ੍ਹੇ ਟਾਈਮ 'ਚ ਸਹੀ ਹੋ ਜਾਣ, ਕਿਉਂਕਿ ਜਿੰਨੇ ਚਿਰ ਦਾ ਪੇਟ ਨਹੀਂ ਸਹੀ ਹੁੰਦਾ, ਸਿਹਤ ਨਹੀਂ ਸਹੀ ਹੁੰਦੀ, ਚਿੱਤ ਨਹੀਂ ਸਹੀ ਹੁੰਦਾ, ਉਨੇ ਚਿਰ ਕੋਈ ਕੰਮ ਕਰਨ ਨੂੰ ਜੀਅ ਨਹੀਂ ਕਰਦਾ। ਮੈਂ ਕਿਹਾ ਕਾਲਾ ਹੈਗਾ ਇੱਧਰ ਪਿਆ ਹੈਗਾ ਹੈ ਨਾ। ਅੱਛਾ ਇੱਕ ਮਿੰਟ, ਚਲੋ। ਅਤੇ ਹੁਣ ਅਸੀਂ ਜਾਂਦੇ ਹਾਂ ਜੀ ਦਵਾਈ ਲੈਣ, ਘਰੋਂ ਆਪਾਂ ਚੱਲ ਪਏ ਹਾਂ। ਸੋ ਦੇ ਪਾਪਾ ਦਾ ਜੇ ਨਹੀਂ ਪਤਾ ਵੀ ਇਹਨਾਂ ਦੇ ਟੈਸਟ ਕਰਨਗੇ ਡਾਕਟਰ, ਕੋਈ ਸਕੈਨ ਕਰਨਗੇ ਕਿ ਦਵਾਈ ਨਾਲ ਹੀ ਸਰ ਜੂਗਾ, ਇਹ ਉੱਥੇ ਜਾ ਕੇ ਹੀ ਪਤਾ ਲੱਗੂ। ਇਹ ਘੋਲ ਕਰ ਗਏ ਇੰਨੇ ਦਿਨਾਂ ਦੇ, ਇਹਨਾਂ ਨੂੰ ਬਹੁਤ ਜ਼ਿਆਦਾ ਪ੍ਰੋਬਲਮ ਹੋਈ ਪਈ ਸੀ ਪੇਟ ਦੀ। ਜਦੋਂ ਵੀ ਕੁਛ ਨਿੱਕੀ ਮੋਟੀ ਚੀਜ਼ ਖਾਂਦੇ, ਰੋਟੀ ਵੀ ਖਾ ਲੈਂਦੇ ਤਾਂ ਇਹਨਾਂ ਦੇ
ਜਿਹੜਾ ਪੇਨ ਹੈ ਹੋਣ ਲੱਗ ਜਾਂਦਾ। ਪੇਟ ਦੇ ਵਿੱਚ ਇਹਨਾਂ ਨੇ ਬਹੁਤ ਜ਼ਿਆਦਾ ਪੇਨ ਹੁੰਦਾ ਅਤੇ ਕਈ ਵਾਰ ਤਾਂ ਅੱਧੀ ਰਾਤ ਨੂੰ ਵੀ ਇਹਨਾਂ ਨੂੰ ਬਹੁਤ ਜ਼ਿਆਦਾ ਤਕਲੀਫ ਹੁੰਦੀ। ਸੋ ਪੇਟ ਦਰਦ ਤੁਹਾਨੂੰ ਵੀ ਸਾਰਿਆਂ ਨੂੰ ਪਤਾ ਜੀ, ਖਾਣਾ ਖਾਣ ਤੋਂ ਬਾਅਦ ਜੇ ਇੰਨਾ ਜ਼ਿਆਦਾ ਦਰਦ ਹੋਣ ਲੱਗ ਜੇ ਕਿੰਨਾ ਔਖਾ ਕਰਦਾ। ਅਤੇ ਫਿਰ ਜਦੋਂ ਪੇਟ ਨਹੀਂ ਸਹੀ ਹੁੰਦਾ ਆਪਣਾ, ਤਾਂ ਆਪਣੀ ਕੋਈ ਕੰਮ ਕਰਨ ਨੂੰ ਵੀ ਜੀਅ ਨਹੀਂ ਕਰਦਾ ਅਤੇ ਆਪਣੀ ਸਾਰੀ ਸਿਹਤ ਹੈ ਜਿਹੜੀ ਖਰਾਬ ਹੋ ਜਾਂਦੀ ਆ। ਸੋ ਸਭ ਤੋਂ ਪਹਿਲਾਂ ਆਪਣਾ ਪੇਟ ਹੈ ਜਿਹੜਾ ਸਾਫ਼ ਹੋਣਾ ਚਾਹੀਦਾ, ਪੇਟ ਜਿਹੜਾ ਸਹੀ ਹੋਣਾ ਚਾਹੀਦਾ। ਅਤੇ ਅਸੀਂ ਪਿੰਡ 'ਚੋਂ ਇਹਨਾਂ ਨੇ ਦਵਾਈ ਲਿੱਤੀ, ਇੱਥੋਂ ਸਾਡੇ ਨੇੜੇ ਡਾਕਟਰ ਨੇ। ਫਿਰ ਉਹਨਾਂ ਨੇ ਰਾਏ ਦਿੱਤੀ, ਉਹ ਸਾਨੂੰ ਕਹਿਣ ਲੱਗ ਗਏ ਵੀ ਤੁਸੀਂ ਕਿਉਂ ਐਵੇਂ ਮਤਲਬ ਘੋਲ ਕਰਦੇ ਹੋ, ਤੁਸੀਂ ਦਵਾਈ ਲਓ, ਕੋਈ ਸਕੈਨ ਕਰਾਓ, ਕੋਈ ਟੈਸਟ ਕਰਾਓ। ਤੁਸੀਂ ਕਿਉਂ ਨਹੀਂ ਕੋਈ ਟੈਸਟ ਕਰਾਇਆ ਇੰਨੇ ਦਿਨਾਂ ਦਾ? ਤੁਸੀਂ ਪੇਟ ਦਾ ਆਪਦਾ ਕੋਈ ਵਧੀਆ ਜਿਹੇ ਕਿਸੇ ਡਾਕਟਰ ਕੋਲ ਜਾ ਕੇ ਤੁਸੀਂ ਸ਼ਹਿਰ ਦੇ ਵਿੱਚ ਆ ਜਿਹੜਾ ਆਪਦੀ ਸਕੈਨ ਕਰਵਾਓ। ਉਹ ਕਹਿੰਦੇ ਵੀ ਤੁਸੀਂ ਸਕੈਨ ਕਰਾ ਲਓਗੇ, ਦਵਾਈ ਭਲਾ ਮੈਂ ਹੀ ਚਲਾ ਦਿਆਂ ਜਾਂ ਤੁਸੀਂ ਉੱਥੋਂ ਚਲਾ ਲਓ, ਤੁਹਾਡੀ ਮਰਜ਼ੀ ਆ, ਪਰ ਤੁਸੀਂ ਆਪਦਾ ਰਿਪੋਰਟਾਂ ਪ੍ਰੋਪਰ ਕਰਵਾਓ ਸਾਰੀਆਂ। ਅਤੇ ਇਸ ਕਰਕੇ ਇਹ ਘੋਲ ਕਰੀ ਜਾਂਦੇ ਸੀ। ਇਹ ਕਹਿੰਦੇ ਵੀ ਨਹੀਂ ਠੀਕ ਹੋ ਜੂ, ਠੀਕ ਹੋ ਜੂ, ਬਸ ਇੰਨੀ ਘੋਲ 'ਚ ਹੀ ਹੈ ਜਿਹੜਾ ਇਹ ਆਪ ਵੀ ਤੰਗ ਹੋਈ ਗਏ ਅਤੇ ਕੋਈ ਕੰਮ ਧੰਦਾ ਕਰਨ ਵੀ ਜੀ ਕਰਦੇ। ਦੇਖੋ ਤੁਸੀਂ ਬਲੌਗਾਂ ਨੂੰ ਵੀ ਇਹਨਾਂ ਨੂੰ ਕਿੰਨਾ ਨਾਗਾ ਵੱਜ ਗਿਆ, ਅਤੇ ਘਰ ਦੇ ਹੋਰ ਵੀ ਕੁਛ ਕੰਮ ਧੰਦੇ ਸੀਗੇ ਜਿਹੜੇ ਕਿ ਬਹੁਤ ਜ਼ਿਆਦਾ ਲੇਟ ਹੋ ਗਏ। ਸੋ ਤੁਹਾਨੂੰ ਪਤਾ ਜੀ, ਘਰੇ ਲੇਡੀਜ਼ ਨੇ ਤਾਂ ਘਰ ਦਾ ਕੰਮ ਧੰਦਾ ਕਰਨਾ ਹੁੰਦਾ, ਪਰ ਜਿਹੜੇ ਬਾਹਰਲੇ ਕੰਮ ਧੰਦੇ ਹੁੰਦੇ ਆ, ਉਤਲੇ ਕੰਮ ਧੰਦੇ ਘਰ ਦੇ ਹੁੰਦੇ ਆ, ਉਹ ਤਾਂ ਜੈਂਟਸ ਹੀ ਘਰੋਂ ਬਾਹਰ ਨਿਕਲ ਕੇ ਕਰਦੇ ਆ, ਜਾਂ ਆਪਦਾ ਕੋਈ ਇਹਨਾਂ ਦਾ ਕੰਮ ਧੰਦਾ ਬਹੁਤ ਰੁਕਿਆ ਪਿਆ ਸੀ ਅਤੇ ਨਹੀਂ ਚਿੱਤ ਠੀਕ ਹੁੰਦਾ ਸੀ। ਕਈ ਵਾਰ ਸ਼ਾਮ ਨੂੰ ਵੀ ਇਹਨਾਂ ਦਾ ਚਿੱਤ ਬਿਲਕੁਲ ਵੀ ਠੀਕ ਨਹੀਂ ਹੁੰਦਾ ਸੀ, ਹਰਫ ਨਾਲ ਵੀ ਖੇਡਣ ਨੂੰ ਨਹੀਂ ਜੀ ਕਰਦਾ ਸੀ, ਕਿਉਂਕਿ ਪੇਟ ਦੇ ਵਿੱਚ ਇੰਨਾ ਦਰਦ ਹੋਈ ਜਾਣਾ। ਕੋਈ ਵੀ ਚੀਜ਼ ਖਾ ਲੈਂਦੇ, ਕੋਈ ਹੈਵੀ ਖਾਣਾ ਨਹੀਂ ਖਾ ਸਕਦੇ। ਜਿਵੇਂ ਤੁਸੀਂ ਦੇਖਿਆ ਇੰਨੇ ਦਿਨਾਂ ਦਾ ਅਸੀਂ ਕੋਈ ਹੈਵੀ ਖਾਣਾ ਵੀ ਨਹੀਂ ਘਰੇ ਬਣਾਇਆ, ਕੋਈ ਆਇਲੀ ਫੂਡ ਵੀ ਨਹੀਂ ਬਣਾਇਆ, ਅਤੇ ਕੁਛ ਵੀ ਇਸ ਤਰ੍ਹਾਂ ਦੀ ਰੈਸਪੀ ਨਹੀਂ ਬਣਾਈ। ਅੱਗੇ ਤਾਂ ਮੈਂ ਕਿੰਨੀਆਂ ਰੈਸਪੀਜ਼ ਬਣਾਉਂਦੀ ਸੀ। ਦੇਖੋ ਹੌਸਪੀਟਲ ਦੇ ਵਿੱਚ ਅਸੀਂ ਪਹੁੰਚ ਗਏ ਸੀ। ਇੱਥੇ ਆ ਕੇ ਅਸੀਂ ਸਲਿੱਪ ਕਟਵਾਈ, ਪਰਚੀ ਕਟਵਾਈ। ਇੱਥੇ ਪਹਿਲਾਂ ਉਹਨਾਂ ਨੇ ਬਾਹਰ ਪਰਚੀ ਕੱਟਤੀ, ਸਾਡੇ ਨਾਲ ਇੰਨੀ ਭੈੜੀ ਹੋਈ ਨਾ। ਇੱਥੇ ਆ ਕੇ ਇਹ ਗੱਡੀ ਲਾਉਣ ਜਾਵੜੇ ਪਾਰਕਿੰਗ 'ਚ, ਇੱਧਰ ਹਰਫ ਗੇਮ ਖੇਡੀ ਜਾਂਦਾ ਸੀ ਬੈਠਾ, ਬੋਰ ਹੋਈ ਜਾਂਦਾ ਸੀ। ਇਹ ਗੱਡੀ ਲਾਉਣ ਜਾਵੜੇ ਅਤੇ ਮੈਨੂੰ ਪਰਚੀ ਕਟਵਾਉਣੀ ਪੈ ਗਈ। ਮੈਂ ਪਿੰਡ ਦਾ ਨਾਂ ਬੋਲਿਆ ਸੀ ਮੈਂ ਸਲਿੱਪ 'ਤੇ ਲਿਖਣ ਵਾਸਤੇ, ਪਰ ਉਹਨਾਂ ਨੇ ਭੁਲੇਖੇ ਨਾਲ ਜਿਹੜਾ ਉੱਥੇ ਬਠਿੰਡਾ ਲਿਖਤਾ, ਅਤੇ ਉਹਦੇ ਚੱਕਰ 'ਚ ਹੀ ਜਿਹੜੀ ਡਾਕਟਰ ਸਾਹਿਬ ਨੇ ਪਰਚੀ ਹੈ ਨੀਚੇ ਰੱਖਤੀ ਵੀ ਲੋਕਲ ਹੈਗੇ ਅਤੇ ਵੀ ਪਿੰਡਾਂ ਵਾਲਿਆਂ ਨੂੰ ਪਹਿਲਾਂ ਉਹ ਚੈੱਕਅਪ ਕਰੀ ਜਾਂਦੇ ਸੀ। ਸਾਡੀ ਬਾਰੀ ਨਹੀਂ ਆਈ, ਹਰਫ ਨੂੰ ਵੀ ਬੱਸਾਂ ਆਈ ਜਾਂਦੀਆਂ ਸੀ ਬੈਠੇ ਨੂੰ, ਅਤੇ ਸਾਨੂੰ ਕਹਿੰਦੇ ਵੀ 2 ਤੋਂ 2.5 ਘੰਟੇ ਲੱਗਣਗੇ। 11 ਵਜੇ ਦੇ ਅਸੀਂ ਬੈਠੇ ਸੀ, ਅਤੇ ਸਾਨੂੰ ਹੈ ਜਿਹੜੇ 11 ਤੋਂ ਲਾ ਕੇ 1 ਵੱਜ ਗਿਆ ਸੀ। 1:15 ਵਜੇ ਸਾਡੀ ਬਾਰੀ, ਉਹ ਵੀ ਇਹ 2-3 ਵਾਰੀ ਉੱਥੇ ਪੁੱਛ ਕੇ ਆਏ ਵੀ ਕਹਿੰਦੇ ਐਂ ਕਰਕੇ ਜੀ ਸਾਡੀ ਆਹ ਨਾਮ ਤੋਂ ਸਾਡੀ ਵਾਰੀ ਨੇ। ਉਹ ਕਹਿੰਦੇ ਵੀ ਅਸੀਂ ਤਾਂ ਬਠਿੰਡੇ ਦਾ ਕਰਕੇ ਲਿਖੀ ਹੈ, ਵੀ ਤੁਹਾਡੀ ਇੰਨੀ ਏਜ ਲਿਖੀ ਹੋਈ ਹੈ। ਉਹ ਸਾਰਾ ਕੁਛ ਪੁੱਛਣ ਲੱਗ ਗਏ, ਅਤੇ ਇਹ ਕਹਿੰਦੇ ਵੀ ਹਾਂ ਇੰਨੀ ਏਜ ਲਿਖੀ ਹੈ ਜੀ, ਆਹ ਨਾਂ ਗਾ। ਅਤੇ ਉਹ ਕਹਿੰਦੇ ਵੀ ਅਸੀਂ ਤਾਂ ਬਠਿੰਡੇ ਦੇ ਹਿਸਾਬ ਨਾਲ ਰੱਖੀ ਆ ਸਲਿੱਪ। ਅਤੇ ਫਿਰ ਅਸੀਂ ਉਹਨੂੰ ਦੱਸਿਆ ਵੀ ਨਹੀਂ, ਅਸੀਂ ਤਾਂ ਜੀ ਪਿੰਡ ਤੋਂ ਆਏ ਹਾਂ, ਸਾਨੂੰ ਤਾਂ 2 ਘੰਟੇ ਹੋ ਗਏ ਬੈਠਿਆਂ ਨੂੰ, ਵੀ ਸਾਡੀ ਹਜੇ ਤੱਕ ਬਾਰੀ ਨਹੀਂ ਆਈ। ਫਿਰ ਸਾਡੀ ਬਾਰੀ ਆਈ, ਉਸ ਤੋਂ ਬਾਅਦ ਡਾਕਟਰ ਸਾਹਿਬ ਨੇ ਚੈੱਕਅਪ ਕੀਤਾ, ਅਤੇ ਉਸ ਤੋਂ ਬਾਅਦ ਹੁਣ ਅਸੀਂ ਦਵਾਈ ਲੈ ਲਈ ਸੀ, ਅਤੇ ਗੱਡੀ ਇੱਧਰ ਸਾਈਡ 'ਤੇ ਲਾਈ ਪਈ ਸੀ। ਬਾਹਲਾ ਟਾਈਮ ਵੇਟ ਕਰਨੀ ਪਈ ਹੈ ਨਾ, 2 ਘੰਟੇ ਤੋਂ ਉੱਤੇ ਹੀ ਹੋ ਗਿਆ ਸੀ ਹੈ ਨਾ। 2 ਘੰਟੇ ਤਾਂ ਵੇਟ ਕਰਨੀ ਪੈਂਦੀ ਹੈ। ਹੁਣ ਟੈਸਟਾਂ ਤਾਂ ਕੋਈ ਲੋੜ ਨਹੀਂ ਪਈ ਹੈ ਨਾ। ਟੈਸਟ ਕਿਹੜਾ ਹਫ਼ਤੇ ਦੀ ਦਵਾਈ ਦਿੱਤੀ ਹੈ ਕਹਿੰਦੇ। ਹਾਂ, ਮਾਸਕ ਜਿਹਾ ਵੀ ਇੰਨਾ ਚਿਰ ਚੜਾ ਕੇ ਰੱਖਣਾ ਬਹੁਤ ਔਖਾ ਹੈ। ਆਹ ਕੰਨ ਇੱਥੋਂ ਦੁਖਣ ਲੱਗ ਗਏ ਥੋੜਾ ਜਿਹਾ, ਇਹ ਉਹ ਹੈ ਨਾ ਇਹਦੇ 'ਚ ਪਲਾਸਟਿਕ ਜੀ। ਆਹ ਦਵਾਈ ਮੈਂ ਲਈ ਲਵਾਂ, ਬੋਤਲ ਖੋਲਿਓ ਪਾਣੀ ਵਾਲੀ। ਹਾਂ ਦਵਾਈ ਲੈ ਲਓ। ਚਲੋ ਠੀਕ ਹੈ ਜੀ, ਟੈਸਟ ਦੀ ਕੋਈ ਲੋੜ ਨਹੀਂ ਪਈ। ਵੈਸੇ ਟੈਨਸ਼ਨ ਸੀਗੀ ਵੀ ਕੋਈ ਟੈਸਟ ਕਰਾਉਣਾ ਪਊਗਾ, ਪਰ ਐਂ ਹੁੰਦਾ ਇੱਕ ਆਪਣੇ ਮਨ ਦਾ ਵਹਿਮ ਵੀ ਨਿਕਲ ਜਾਂਦਾ। ਪਰ ਡਾਕਟਰ ਬਹੁਤ ਵਧੀਆ, ਕਹਿੰਦੇ ਵੀ ਤੁਸੀਂ ਪ੍ਰੋਪਰ ਉਹਨਾਂ ਨੇ ਚੈੱਕਅਪ ਕੀਤਾ ਵਧੀਆ। ਉਹ ਕਹਿੰਦੇ ਵੀ ਤੁਸੀਂ ਮੈਡੀਸਨ ਲੈ ਕੇ ਠੀਕ ਹੋ ਜਾਓਗੇ, ਕਿਹੜਾ ਤੁਸੀਂ ਮੈਡੀਸਨ ਲੈ ਕੇ ਦੇਖੋ, ਕਹਿੰਦੇ ਹਫ਼ਤਾ ਕੁ ਹੈ ਨਾ, ਹਫ਼ਤਾ ਕੁ ਮੈਡੀਸਨ ਖਾ ਕੇ ਦੇਖੋ। ਉਦੋਂ ਬਾਅਦ ਕਹਿੰਦੇ ਜੇ ਟੈਸਟ ਦਾ ਲੱਗਿਆ ਤਾਂ ਕੋਈ ਗੱਲ ਨਹੀਂ ਆਪਾਂ ਕਰਾ ਲਾਂਗੇ, ਪਰ ਕਿਹੜਾ ਦਵਾਈ ਲੈ ਲਓ ਵੀ। ਅਤੇ ਖਾਲੀ ਪੇਟ ਖਾਣੀ ਹੈ, ਸੁਬਾਹ ਕੁਛ ਨਹੀਂ ਖਾ ਕੇ ਆਏ ਸੀ, ਹੁਣ ਖਾਲੀ ਪੇਟ ਖਾ ਲੈਣਗੇ ਦਵਾਈ। ਅਤੇ ਸਾਨੂੰ ਵੀ ਥੋੜ੍ਹੀ ਬਹੁਤੀ ਭੁੱਖ ਲੱਗੀ ਹੋਈ ਸੀ, ਅਸੀਂ ਵੀ ਪੇਟ ਪੂਜਾ ਕਰਦੇ ਹਾਂ। ਚਲੋ ਅਤੇ ਚਲੋ ਜੀ, ਹੁਣ ਆਪਾਂ ਜਿਹੜਾ ਹੌਸਪੀਟਲ ਤੋਂ ਇੱਧਰ ਆ ਗਏ ਸੀ ਸ਼ਹਿਰ ਦੇ ਵਿੱਚ, ਉੱਤੋਂ ਦੀ ਬਾਹਰੋਂ ਦੀ ਆ ਗਏ ਸੀ। ਇੱਧਰੋਂ ਥੋੜ੍ਹਾ ਜਿਹਾ ਕੰਮ ਸੀ, ਸਮਾਨ ਵੀ ਲੈਣਾ ਸੀ ਘਰ ਵਾਸਤੇ, ਅਤੇ ਘਰੇ ਚੱਲਦੇ ਹਾਂ। ਘਰੇ ਜਾ ਕੇ ਸਾਰੀ ਗੱਲਬਾਤ ਕਰਦੇ ਹਾਂ, ਹੋਰ ਵੀ ਤੁਹਾਡੇ ਨਾਲ ਗੱਲਾਂ ਬਾਤਾਂ ਕਰਦੇ ਹਾਂ, ਕਿਉਂਕਿ ਬਲੌਗ ਹੈ ਜਿਹੜਾ ਬਹੁਤ ਛੋਟਾ। ਅਤੇ ਘਰੇ ਜਾ ਕੇ ਚਾਹ ਪਾਣੀ ਕਰਦੇ ਹਾਂ। ਪਹਿਲਾਂ ਰਸਤੇ 'ਚ ਹਰਫ ਨੂੰ ਕੁਛ ਖਾਣ ਵਾਸਤੇ ਵੀ ਦਵਾਉਣਾ ਹੋਊਗਾ, ਚੱਲਦੇ ਹਾਂ ਦੁਕਾਨ 'ਤੇ। ਤੇਰੀ ਚੀਜ਼ੀ 5 ਹੈ, ਠੀਕ ਹੈ। ਪੈਟੀਜ਼ ਆਲੂ ਵਾਲੀਆਂ, ਸੌਸ ਲਾ ਕੇ ਖਾਣ ਵਾਲੀਆਂ। ਭੁੱਖ ਲੱਗੀ ਪਈ ਹੈ ਨਾ ਹਰਫ। ਸੌਸ ਕੀ ਇੰਨੀ ਕੁੜੀ ਨਹੀਂ ਹੁੰਦੀ, ਪੁੜੀ ਹੁੰਦੀ ਹਰਫ। ਆ ਜਾ ਹੁਣ ਤਾਂ ਘਰੇ ਆ ਗਏ, ਉੱਠ ਖੜ ਆ ਜਾ, ਘਰੇ ਆ ਗਏ। ਚੱਲ ਚਲੋ ਚਲੋ ਚਲੋ, ਉੱਤਰ ਆ ਜਾ। ਬਾਹਰ ਕੋਲੇ ਆ ਛੇਤੀ ਹੁੰਦੀ ਤਾਂ ਚੱਲ ਲਿਆ, ਇੱਧਰ ਦੀ ਕੱਢ ਲਿਆ ਗੱਡੀ 'ਚੋਂ। ਅਤੇ ਲਓ ਜੀ, ਘਰੇ ਆ ਕੇ ਚਾਹ ਪਾਣੀ ਕਰਦੇ ਹਾਂ। ਘਰੇ ਆ ਕੇ ਅਤੇ ਟਾਈਮ ਥੋੜ੍ਹਾ ਜਿਹਾ ਲੱਗ ਗਿਆ ਡਾਕਟਰ ਦੇ, ਜਿਵੇਂ ਤੁਹਾਨੂੰ ਪਤਾ ਹੀ ਆ। ਸੋ ਜੇਕਰ ਬਲੌਗ ਵਧੀਆ ਲੱਗਿਆ, ਵੀਡੀਓ ਵਧੀਆ ਲੱਗਦੀ ਆ, ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ। ਇੱਕ ਲਾਈਕ ਦਾ ਬਟਨ ਜ਼ਰੂਰ ਦੱਬ ਦਿਆ ਕਰੋ। ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ।
ਜੇਕਰ ਤੁਹਾਨੂੰ ਮੇਰੇ ਬਲੌਗ ਵੀਡੀਓਜ਼ ਵਧੀਆ ਲੱਗਦੀਆਂ ਤੇ ਸਾਡੇ ਦੂਜੇ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਚੈਨਲ ਵਾਲਾ ਪੈਣ ਲੱਗ ਗਿਆ ਇੱਧਰੋਂ ਪਰਦੇ ਪਰਾਂ ਕਰਕੇ ਤੇ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਚੈਨਲ ਨੂੰ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਸ਼ੇਅਰ ਪਲੀਜ਼ ਜ਼ਰੂਰ ਕਰ ਦਿਆ ਕਰੋ, ਅੱਗੇ ਜਿੰਨਾ ਵੀ ਹੋ ਸਕਦਾ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ। ਚਲੋ ਜੀ ਫਿਰ ਮਿਲਾਂਗੇ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਤੁਸੀਂ ਸਾਰੇ ਜਣੇ ਆਪਣਾ ਖਿਆਲ ਰੱਖੋ ਤੇ ਸਾਰਿਆਂ ਨੂੰ ਬਾਏ ਬਾਏ ਜੀ। ਹਰ ਬਾਏ ਕਰ ਸਾਰਿਆਂ ਨੂੰ, ਬਾਏ।